ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਦੀਪ ਕੌਰ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਇਨਸਾਨ ਦੀ ਜਿਨ੍ਹਾਂ ਨੇ ਅਨੇਕਾਂ ਹੀ ਬੇਕਸੂਰ ਲੋਕਾਂ ਦਾ ਕਤਲ ਕੀਤਾ ਅਤੇ ਜਦੋਂ ਜਦੋਂ ਗੱਲ ਜਲਿਆਂਵਾਲਾ ਬਾਗ ਦੀ ਹੋਈ ਤਾਂ ਹਮੇਸ਼ਾ ਹੀ ਉਸ ਜ਼ਾਲਮ ਇਨਸਾਨ ਦਾ ਨਾਮ ਜਲਿਆਂਵਾਲੇ ਬਾਗ ਦੇ ਵਿੱਚ 1919 ਦੇ ਵਿੱਚ ਹੋਏ ਕਾਂਡ ਦੇ ਨਾਲ ਜੁੜਦਾ ਹੈ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਗੱਲ ਕਰ ਰਹੀ ਹਾਂ ਜਨਰਲ ਡਾਇਰ ਦੀ। ਤਾਂ ਆਓ ਅੱਜ ਤੁਹਾਨੂੰ ਸੁਣਾਉਂਦੇ ਹਾਂ ਉਸ ਦੀ ਜ਼ਿੰਦਗੀ ਦੇ ਕਿੱਸੇ। ਬ੍ਰਿਟਿਸ਼ ਰਾਜ ਦੇ ਦੌਰਾਨ ਪੰਜਾਬ ਦੇ ਵਿੱਚ ਦੇਸ਼ ਭਗਤਾਂ ਦੇ ਉੱਪਰ ਜ਼ੁਲਮ ਢਾਉਣ ਕਾਰਨ 3 ਅੰਗਰੇਜ਼ ਅਫਸਰ ਬਹੁਤ ਬਦਨਾਮ ਹੋਏ ਸਨ। ਪਹਿਲਾ ਸੀ ਗੁਰੂ ਕੇ ਬਾਗ ਮੋਰਚੇ ਦੌਰਾਨ ਸਿੱਖਾਂ ਉੱਤੇ ਅਣਮਨੁੱਖੀ ਤਸ਼ੱਦਦ ਕਰਨ ਵਾਲਾ ਅੰਮ੍ਰਿਤਸਰ ਦਾ DSP SGM ਬੀਟੀ। ਉਸਨੇ ਅਜਿਹੇ ਵਹਿਸ਼ੀ ਕਾਰਜ ਕੀਤੇ ਕਿ ਪੰਜਾਬ ਦਾ ਮੁੱਖ ਪਾਤਰੀ CF ਐਟਰੀਊਜ਼ ਵੀ ਇਹ ਦਰਦਨਾਕ ਦ੍ਰਿਸ਼ ਵੇਖ ਕੇ ਕੁਰਲਾ ਉੱਠਿਆ। ਦੂਜੇ ਦੋ ਜ਼ਾਲਮ ਸਨ 13 April 1919 ਜਲਿਆਂਵਾਲਾ ਬਾਗ ਸਾਕੇ ਦੇ ਸੂਤਰਧਾਰ ਜਨਰਲ ਡਾਇਰ ਅਤੇ ਪੰਜਾਬ ਦਾ ਲੈਫਟੀਨੈਂਟ ਗਵਰਨਰ ਸਰ ਮਾਈਕਲ ਉਡਵਾਇਰ। ਅੱਜ ਅਸੀਂ ਗੱਲ ਕਰਾਂਗੇ ਜਨਰਲ ਡਾਇਰ ਦੇ ਬਾਰੇ ਦੇ ਵਿੱਚ। ਜਨਰਲ ਡਾਇਰ ਦਾ ਪੂਰਾ ਨਾਮ ਰੈਗੀਨੋਲਡ ਐਡਵਰਡ ਹੈਰੀ ਡਾਇਰ ਸੀ। ਉਸਦਾ ਜਨਮ 9 October 1864 ਨੂੰ ਅਨਵੰਡੇ ਪੰਜਾਬ ਦੀ ਮਸ਼ਹੂਰ ਪਹਾੜੀ ਸੈਰਗਾ ਮਰੀ ਦੇ ਵਿੱਚ ਹੋਇਆ ਸੀ। ਉਸਦੇ ਬਾਪ ਦੀ ਮਰੀ ਦੇ ਨਜ਼ਦੀਕ ਘੋੜਾ ਗਲੀ ਕਸਬੇ ਦੇ ਵਿੱਚ ਸ਼ਰਾਬ ਬਣਾਉਣ ਦੀ ਛੋਟੀ ਜਿਹੀ ਫੈਕਟਰੀ ਸੀ। ਉਸਨੇ ਸਕੂਲੀ ਵਿੱਦਿਆ ਬਿਸ਼ਨ ਕੋਟਨ ਸਕੂਲ ਸ਼ਿਮਲਾ ਤੋਂ ਕੀਤੀ। ਇੰਗਲੈਂਡ ਦੇ ਰੋਇਲ ਮਿਲਟਰੀ ਕਾਲਜ ਸੈਂਟ ਹਰਟਸ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ 1885 ਦੇ ਵਿੱਚ ਬ੍ਰਿਟਿਸ਼ ਫੌਜ ਦੇ ਵਿੱਚ ਬਤੌਰ ਲੈਫਟੀਨੈਂਟ ਭਰਤੀ ਹੋ ਗਿਆ। ਜਲਿਆਂਵਾਲਾ ਬਾਗ ਕਾਂਡ ਵੇਲੇ ਉਸਦਾ ਅਸਲੀ ਰੈਂਕ ਕਰਨਲ ਸੀ, ਪਰ ਉਸਨੂੰ ਬ੍ਰਿਗੇਡੀਅਰ ਜਨਰਲ ਦਾ RC ਅਹੁਦਾ ਮਿਲਿਆ ਹੋਇਆ ਸੀ। ਉਸਨੇ ਨੌਕਰੀ ਦੌਰਾਨ 39 ਬੰਗਾਲ ਇਨਫੈਂਟਰੀ, ਸਿਸਤਾਨ ਫੋਰਸ ਅਤੇ 25 ਪੰਜਾਬ ਰੈਜੀਮੈਂਟ ਆਦਿ ਯੂਨਿਟਾਂ ਦੇ ਵਿੱਚ ਕਮਾਂਡ ਕੀਤੀ। ਉਸਨੇ 3ਰੀ ਐਂਗਲੋ ਬਰਮਾ ਯੁੱਧ, ਚਿਤਰਾਲ ਬਗਾਵਤ ਅਤੇ 1ਲੀ ਸੰਸਾਰ ਜੰਗ ਦੇ ਵਿੱਚ ਵੀ ਹਿੱਸਾ ਲਿਆ। 1919 ਦੇ ਵਿੱਚ ਸਾਰੇ ਭਾਰਤ ਦੇ ਵਿੱਚ ਬ੍ਰਿਟਿਸ਼ ਸ਼ਾਸਨ ਦੇ ਖਿਲਾਫ ਆਜ਼ਾਦੀ ਅੰਦੋਲਨ ਜ਼ੋਰਾਂ 'ਤੇ ਚੱਲ ਰਿਹਾ ਸੀ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਧਰਨਾ ਪ੍ਰਦਰਸ਼ਨ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋ ਰਹੇ ਸਨ। ਪੰਜਾਬ ਦਾ ਲੈਫਟੀਨੈਂਟ ਗਵਰਨਰ ਮਾਈਕਲ ਉਡਵਾਇਰ ਇਸ ਅੰਦੋਲਨ ਤੋਂ ਕੁਝ ਜ਼ਿਆਦਾ ਹੀ ਤਕਲੀਫ ਮੰਨ ਰਿਹਾ ਸੀ। 10 April 1919 ਨੂੰ ਅੰਮ੍ਰਿਤਸਰ ਨਿਵਾਸੀ ਹਿੰਦੂ ਮੁਸਲਿਮ ਏਕਤਾ ਦੇ ਪ੍ਰਤੀਕ ਮਸ਼ਹੂਰ ਨੇਤਾ ਡਾਕਟਰ ਸਤਿਆਪਾਲ ਅਤੇ ਸੈਫੂਦੀਨ ਕਿਚਲੂ ਵਕੀਲ ਨੂੰ ਰੋਲ ਟੈਕਟ ਅਧੀਨ ਨਜ਼ਰਬੰਦ ਕਰਕੇ ਸ਼ਹਿਰ ਨੂੰ ਫੌਜ ਦੇ ਹਵਾਲੇ ਕਰ ਦਿੱਤਾ ਗਿਆ। ਆਪਣੇ ਮਹਿਬੂਬ ਲੀਡਰਾਂ ਦੀ ਗ੍ਰਿਫਤਾਰੀ ਤੋਂ ਸ਼ਹਿਰ ਵਾਸੀ ਭੜਕ ਉੱਠੇ। ਪ੍ਰਦਰਸ਼ਨਕਾਰੀਆਂ ਅਤੇ ਸੁਰੱਖਿਆ ਦਸਤਿਆਂ ਦਰਮਿਆਨ ਭੰਡਾਰੀ ਪੁਲ ਉੱਤੇ ਟੱਕਰ ਹੋ ਗਈ ਅਤੇ ਫੌਜ ਨੇ ਗੋਲੀ ਚਲਾ ਦਿੱਤੀ। ਕਈ ਦੇਸ਼ ਭਗਤ ਮਾਰੇ ਗਏ ਅਤੇ ਅਨੇਕਾਂ ਜ਼ਖਮੀ ਹੋ ਗਏ। ਇਸ ਕਾਰਨ ਸਾਰੇ ਦੇਸ਼ ਦੇ ਵਿੱਚ ਦੰਗੇ ਭੜਕ ਉੱਠੇ ਅਤੇ ਭੰਨ ਤੋੜ ਸ਼ੁਰੂ ਹੋ ਗਈ। ਡਾਇਰ ਦੀ ਪੋਸਟਿੰਗ ਉਸ ਵੇਲੇ ਜਲੰਧਰ 'ਚ ਹੋਣੀ ਸੀ। ਉਡਵਾਇਰ ਵੱਲੋਂ ਹੁਕਮ ਮਿਲਣ ਉੱਤੇ ਉਸਨੇ 11 April 1919 ਨੂੰ ਅੰਮ੍ਰਿਤਸਰ ਪਹੁੰਚ ਕੇ ਫੌਜ ਅਤੇ ਸ਼ਹਿਰ ਦੀ ਕਮਾਂਡ ਸੰਭਾਲ ਲਈ। ਉਸ ਵਿੱਚ ਨਸਲੀ ਸਰਵਉੱਚਤਾ ਕੁੱਟ ਕੁੱਟ ਕੇ ਭਰੀ ਹੋਈ ਸੀ। ਉਸਨੇ ਆਉਂਦੇ ਹੀ ਅਧੀਨ ਫੌਜ ਨੂੰ ਸਪਸ਼ਟ ਕਰ ਦਿੱਤਾ ਕਿ ਉਸਨੂੰ ਸਿਰਫ਼ ਅਤੇ ਸਿਰਫ਼ ਬ੍ਰਿਟਿਸ਼ ਨਾਗਰਿਕਾਂ ਦੀ ਮੌਤ ਦਾ ਬਦਲਾ ਲੈਣ ਦੇ ਲਈ ਅਤੇ ਭਾਰਤੀਆਂ ਨੂੰ ਸਬਕ ਸਿਖਾਉਣ ਦੇ ਲਈ ਭੇਜਿਆ ਗਿਆ ਹੈ। ਇਹ ਮੌਕਾ ਉਸਨੂੰ 2 ਦਿਨ ਬਾਅਦ 13 April ਨੂੰ ਹੀ ਮਿਲ ਗਿਆ। 13 April ਵਿਸਾਖੀ ਵਾਲੇ ਦਿਨ ਡਾਇਰ ਨੂੰ ਪਤਾ ਚੱਲਿਆ ਕਿ 20,000 ਦੇ ਕਰੀਬ ਲੋਕ ਮਾਰਸ਼ਲ ਲੋਅ ਦੀ ਉਲੰਘਣਾ ਕਰਕੇ ਜਲਿਆਂਵਾਲੇ ਬਾਗ ਦੇ ਵਿੱਚ ਜਲਸਾ ਕਰ ਰਹੇ ਹਨ। ਉਸ ਦਿਨ ਵਿਸਾਖੀ ਸੀ ਅਤੇ ਹਜ਼ਾਰਾਂ ਸ਼ਰਧਾਲੂ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਆਏ ਹੋਏ ਸਨ। ਪਿੰਡਾਂ ਤੋਂ ਆਏ ਸ਼ਰਧਾਲੂ ਜਿਨ੍ਹਾਂ ਨੂੰ ਸ਼ਹਿਰ ਦੇ ਹਾਲਾਤ ਅਤੇ ਮਾਰਸ਼ਲ ਲੋਅ ਬਾਰੇ ਕੋਈ ਗਿਆਨ ਨਹੀਂ ਸੀ, ਉਹ ਵੀ ਜਲਸੇ ਦੇ ਵਿੱਚ ਸ਼ਾਮਿਲ ਸਨ। ਖਬਰ ਮਿਲਣ ਉੱਤੇ ਡਾਇਰ ਨੇ ਫੌਰਨ 65 ਗੋਰਖਾ ਅਤੇ 25 ਬਲੋਚ ਸੈਨਿਕ ਲੈ ਕੇ ਆਪਣੀ ਬਦਲੇ ਦੀ ਅੱਗ ਸ਼ਾਂਤ ਕਰਨ ਦੇ ਲਈ ਉਹ ਬਾਗ ਵੱਲ ਨੂੰ ਚੱਲ ਪਿਆ। ਲੋਕਾਂ ਦੀ ਚੰਗੀ ਕਿਸਮਤ ਇਹ ਸੀ ਕਿ ਬਾਗ ਦਾ ਪ੍ਰਵੇਸ਼ ਦੁਆਰ ਤੰਗ ਹੋਣ ਕਾਰਨ ਮਸ਼ੀਨ ਗਨ ਵਾਲੀਆਂ 2 ਗੱਡੀਆਂ ਅੰਦਰ ਨਾ ਜਾ ਸਕੀਆਂ, ਨਹੀਂ ਤਾਂ ਨੁਕਸਾਨ ਕਈ ਗੁਣਾ ਵੱਧ ਹੋਣਾ ਸੀ। ਸਾਰੀ ਫੌਜੀ ਟੁਕੜੀ 303 ਲੀ ਇਨਫੀਲਡ ਰਫਲਾਂ ਦੇ ਨਾਲ ਲੈਸ ਸੀ। ਉਸਨੇ ਬਿਨਾਂ ਕਿਸੇ ਵਾਰਨਿੰਗ ਦੇ ਸ਼ਾਂਤੀਪੂਰਵਕ ਬੈਠੇ ਹੋਏ ਲੋਕਾਂ ਉੱਤੇ ਫਾਇਰਿੰਗ ਸ਼ੁਰੂ ਕਰਵਾ ਦਿੱਤੀ। ਜਦੋਂ ਕੁਝ ਸੈਨਿਕਾਂ ਨੇ ਹਵਾਈ ਫਾਇਰਿੰਗ ਕੀਤੀ ਤਾਂ ਉਸਨੇ ਡਾਂਟ ਕੇ ਕਿਹਾ ਕਿ ਤੁਹਾਨੂੰ ਇਸ ਕੰਮ ਦੇ ਲਈ ਨਹੀਂ ਲਿਆਂਦਾ ਗਿਆ, ਸਿੱਧੀਆਂ ਗੋਲੀਆਂ ਲੋਕਾਂ ਦੇ ਮਾਰੋ।
उसने वध तो वध पंजाबी कतल करन दे लई जान बुझ के संघनी भीड़ वालियां थावां वल फायरिंग करवाई। यह बाग सिर्फ 6 या 7 एकड़ दे विच बनिया होया है। पदरा होने दे कारण लुकन दे लई कोई जगह नहीं सी। चारे पासे तो वर रही मौत तो बचन दे लई जी भयाने लोकां ने बाग दे विच बने हुए खूह दे विच छालां मार दित्तियां। बाद दे विच सिर्फ इस खूनी खूह दे विचों ही बेगुनाह दियां 120 दे करीब लाशां कढ़ियां गईयां। कंधा टप्पण की कोशिश कर रहे लोगों ने भी चुन चुन के मारिया गया। अज तक कंधा उत्ते गोलियां दे दर्जना निशान वेखे जा सकते हैं। इथों तक के डर के लम्मे पे लोग भी ना बख्शे गए। 10-15 मिनट तक लगातार गोलियां चलदियां रहियां। गोलीबारी उस वेले बंद हुई जदों इशू किते हुए 1650 रोंद खत्म हो गए। करफ्यू कारण सारी रात किसी नूं मेडिकल सहायता जां पानी दा घुट भी ना मिल सकिया। सैकड़े लोग सिसक सिसक के दम तोड़ गए। सरकारी रिपोर्ट दे अनुसार 397 निर्दोष लोग मारे गए अते 1000 जख्मी हुए, पर निरपक्ष सूचनावां दे मुताबिक 1800 दे करीब लोग मारे गए अते 1300 तो भी वध जख्मी हुए। जालम डायर ने लोकां दे दिलां दे विच डर भरन अते सबक सिखाउण दे लई शहर दे विच जगह जगह पुलिस फौज दियां पिकटां कायम कर दित्तियां, जिथे शहरियां नूं 200 तो 250 मीटर तक ढिड भार घिसरना पैंदा सी। डायर दी इस घिनौनी करतूत कारण भारत ते ब्रिटेन दे विच हाहाकार मच गई। सारे कौमी नेतावां ने इस कांड दी सख्त आलोचना कीती। इथों तक कि रविंद्र नाथ टैगोर ने नाइटहुड दी उपाधि वापस कर दित्ती। ब्रिटिश पार्लीमेंट ने जलियांवाला बाग दे खूनी साके दी निखेधी कीती। जदों पूरी दुनिया दे विच इस साके नूं लैके हाहाकार मची होई सी अते सारे लोग इस साके दी निखेधी कर रहे सन, तां दरबार साहिब दे उस वेले दे सरकारी झोली चुक सरबराह सरदार बहादुर अरूर सिंह नंगली ने डायर नूं अकाल तख्त ते बुला के सरोपा दे के सन्मानित कीता। विश्व प्रसिद्ध पुस्तक जंगल बुक दे अंग्रेज लेखक रुडयार्ड किपलिंग ने उस नूं भारत दे विच ब्रिटिश राज दा राखा गरदान के 2600 पौंड रकम इकट्ठी करके भेंट कीती सी, पर ब्रिटिश सरकार नूं उस दी वैशियाना करतूत हजम ना होई। डायर 1927 दे विच 62 साल दी उम्र दे विच इकलता दी हालत दे विच बहुत बुरी मौत ते मरिया। मौत तो पहलां ओ कई साल तक अधरंग कारण मंजे उत्ते पिया रहा। उसकी पत्नी अते बच्चे उसनू छड़ गए। अपनी मौत तो कुछ समा पहला उसने लिखिया कि कुछ लोग कहंदे हन मैं जलियांवाला बाग दे विच ठीक कीता, पर कुछ कहंदे हन कि मैं गलत कीता। मैं मर जाना चाहुंदा हां तां जो रब ही इस बारे इंसाफ कर सके। उसकी मौत डिप्रेशन अते ब्रेन हैमरेज कारण हुई। ते इस विच पूर्ण सच्चाई है कि जदों तुहाडे पापां दा घड़ा भर जांदा है तां ओह इक दिन जरूर फुटदा है।